ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਹੈਲੋ, ਹਾਏ ਦੋਸਤੋ, ਕੀ ਹਾਲ ਹੈ ਜੀ? ਮੈਂ ਤੁਹਾਡਾ ਆਪਣਾ ਨਿਰਮਲ ਸਿੱਧੂ। ਦੋਸਤੋ, ਜਿੱਦਾਂ ਤੁਸੀਂ ਜਾਣਦੇ ਹੋ ਕਿ ਮੈਂ ਅਕਸਰ ਮਿਊਜ਼ਿਕ ਲਾਈਨ ਦੇ ਨਾਲ ਸੰਬੰਧਿਤ ਵੀਡੀਓਜ਼ ਬਣਾਉਂਦਾ ਰਹਿੰਦਾ, ਔਰ ਅੱਜ ਦਾ ਜਿਹੜਾ ਵੀਡੀਓ ਹੈ ਉਹ ਜਿਹੜੇ ਲਿਖਣ ਵਾਲੇ ਨੇ, ਜਿਹੜੇ ਮਿਊਜ਼ਿਕ ਬਣਾਉਣ ਵਾਲੇ ਨੇ, ਜਾਂ ਜਿਹੜੇ ਪ੍ਰੋਡਿਊਸਰ ਨੇ, ਜਿਹੜੇ ਐਲਬਮ ਰਿਲੀਜ਼ ਕਰਦੇ ਨੇ, ਸਿੰਗਲ ਰਿਲੀਜ਼ ਕਰਦੇ ਨੇ, ਉਹਨਾਂ ਵਾਸਤੇ ਇੱਕ ਬਹੁਤ ਹੀ ਜ਼ਿਆਦਾ ਲਾਭਦਾਇਕ ਵੀਡੀਓ ਹੈ। ਸੋ ਤੁਸੀਂ ਐਂਡ ਤੱਕ ਆਪ ਵੀ ਸੁਣਨੀ ਹੈ, ਔਰ ਜਿੰਨੇ ਵੀ ਇਸ ਲਾਈਨ ਦੇ ਨਾਲ ਤੁਹਾਡੇ ਸੱਜਣ ਮਿੱਤਰ ਯਾਰ ਦੋਸਤ ਜਾਂ ਤੁਹਾਡੇ ਪਰਿਵਾਰ ਦੇ ਮੈਂਬਰ ਨੇ, ਉਹਨਾਂ ਤੱਕ ਲਾਜ਼ਮੀ ਪਹੁੰਚਾਉਣੀ ਹੈ, ਕਿਉਂਕਿ ਬਹੁਤ ਘੈਂਟ ਵੀਡੀਓ ਹੈ। ਇੱਦਾਂ ਦੀ ਵੀਡੀਓ ਅੱਜ ਤੱਕ ਕੋਈ ਵੀ ਯੂਟਿਊਬ 'ਤੇ ਤੁਸੀਂ ਨਹੀਂ ਦੇਖੋਗੇ ਜਿਹਦੇ ਵਿੱਚ ਇਸ ਤਰ੍ਹਾਂ ਦੀ ਜਾਣਕਾਰੀ ਦਿੱਤੀ ਗਈ ਹੋਵੇ। ਬਹੁਤ ਸਾਰੇ ਲੋਕਾਂ ਨੂੰ ਪਤਾ ਹੈ, ਲੇਕਿਨ ਬਹੁਤ ਸਾਰੇ ਲੋਕ ਇਸ ਚੀਜ਼ ਨੂੰ ਇਗਨੋਰ ਕਰਦੇ ਨੇ ਕਿ ਸਾਨੂੰ ਕੀ ਜ਼ਰੂਰਤ ਹੈ ਕਿਸੇ ਨੂੰ ਅਸੀਂ ਬਿਨਾਂ ਮਤਲਬ ਤੋਂ ਗਾਈਡ ਕਰੀਏ। ਲੇਕਿਨ ਮੈਂ ਇੱਕ ਸ਼ੌਕ ਰੱਖਦਾ ਕਿ ਆਉਣ ਵਾਲੀ ਸਾਡੀ ਜਿਹੜੀ ਪਨੀਰੀ ਹੈ, ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਹੈ, ਉਹਨਾਂ ਨੂੰ ਵੀ ਆਪਣਾ ਜੋ ਮੈਂ ਗਿਆਨ ਪਿਛਲੇ 3-4 ਜਿਹੜੇ ਮਤਲਬ ਦਹਾਕੇ ਹੈ ਉਹਨਾਂ ਦੇ ਵਿੱਚ ਮੈਂ ਸਿੱਖਿਆ, ਜਾਂ ਮੈਂ ਵਿਚਰਿਆ ਉਸ ਮਾਹੌਲ ਦੇ ਵਿੱਚ, ਤਾਂ ਮੈਂ ਕਿਉਂ ਨਾ ਉਹਨਾਂ ਬੱਚਿਆਂ ਨੂੰ ਉਸ ਚੀਜ਼ ਬਾਰੇ ਜਾਣੂ ਕਰਵਾਵਾਂ। ਦੋਸਤੋ, ਜਦੋਂ ਅਸੀਂ ਕਿਸੇ ਵੀ ਲਾਈਨ ਦੇ ਵਿੱਚ ਪੈਂਦੇ ਹਾਂ ਤਾਂ ਕਈ ਸਾਲ ਸਾਨੂੰ ਲੱਗ ਜਾਂਦੇ ਨੇ ਉਸ ਲਾਈਨ ਦੇ ਵਿੱਚ ਜਾਂਦਿਆਂ, ਕਿ ਉਸ ਲਾਈਨ 'ਚ ਕਿੱਦਾਂ ਦੇ ਲੋਕ ਨੇ, ਕਿੱਦਾਂ ਉਸ ਲਾਈਨ 'ਚ ਕੰਮ ਕਰਨਾ ਹੈ, ਕਿੰਨਾ ਲੋਕਾਂ ਦੇ ਨਾਲ ਕੰਮ ਕਰਨਾ ਹੈ, ਕਿੰਨਾ ਲੋਕਾਂ ਤੋਂ ਬਚਣਾ ਹੈ, ਇਹ ਬੜੀਆਂ ਸਾਰੀਆਂ ਚੀਜ਼ਾਂ ਹੁੰਦੀਆਂ। ਤਾਂ ਫਿਰ ਜਾ ਕੇ ਕਿਤੇ 10-20 ਸਾਲਾਂ ਬਾਅਦ ਸਾਨੂੰ ਉਸ ਲਾਈਨ ਦੇ ਵਿੱਚ ਇੱਕ ਜਗ੍ਹਾ ਮਿਲਦੀ ਹੈ, ਸਥਾਨ ਮਿਲਦਾ। ਪਰ ਅਗਰ ਆਪਾਂ ਉਸ ਲਾਈਨ ਦੇ ਵਿੱਚ ਪੈਂਦਿਆਂ ਹੀ ਆਪਣੇ ਉਸ ਲਾਈਨ ਦੇ ਵਿੱਚ ਜਿਹੜੇ ਸੀਨੀਅਰ ਬੰਦੇ ਨੇ, ਜਿਹੜੇ ਉਸ ਲਾਈਨ ਦੇ ਵਿੱਚ ਅੱਛਾ ਕੰਮ ਕਰ ਰਹੇ ਨੇ, ਅਗਰ ਉਹਨਾਂ ਦੀ ਜੀਵਨੀ ਦੇ ਬਾਰੇ ਪੜ੍ਹ ਲਈਏ, ਉਹਨਾਂ ਦੀ ਜੀਵਨੀ ਬਾਰੇ ਸੁਣ ਲਈਏ, ਉਹਨਾਂ ਦੇ ਵਿਚਾਰ ਜਾਣ ਲਈਏ, ਤਾਂ ਮੈਨੂੰ ਲੱਗਦਾ ਕਿ ਕਈ ਐਸੇ ਇੰਸੀਡੈਂਟ ਜੋ ਤੁਹਾਡੇ ਨਾਲ ਹੋਣੇ ਹੀ ਹੋਣੇ ਹੈ, ਉਹਨਾਂ ਤੋਂ ਤੁਸੀਂ ਬਚ ਸਕਦੇ ਹੋ, ਉਹਨਾਂ ਨੂੰ ਤੁਸੀਂ ਅਵਾਇਡ ਕਰ ਸਕਦੇ ਹੋ। ਸੋ ਅੱਜ ਦਾ ਵੀਡੀਓ ਬਹੁਤ ਇੰਟਰਸਟਿਡ ਹੈ, ਖਾਸ ਕਰਕੇ ਜਿਹੜੇ ਗੀਤਕਾਰ ਨੇ, ਜਿਹੜੇ ਮਿਊਜ਼ਿਕ ਡਾਇਰੈਕਟਰ ਨੇ, ਜਾਂ ਫਿਰ ਜਿਹੜੇ ਪ੍ਰੋਡਿਊਸਰ ਨੇ ਜਿਹੜੇ ਗਾਣੇ ਰਿਲੀਜ਼ ਕਰਦੇ ਨੇ। ਕੋਈ ਸ਼ੱਕ ਨਹੀਂ ਕਿ ਜਦੋਂ ਅਸੀਂ ਕੰਮ ਕਰਦੇ ਹਾਂ ਅਤੇ ਐਂਡ 'ਤੇ ਆ ਕੇ ਹਰ ਜੌਬ ਦੇ ਵਿੱਚ, ਹਰ ਪੇਸ਼ੇ ਦੇ ਵਿੱਚ ਸਾਨੂੰ ਇੱਕ ਪੈਨਸ਼ਨ ਲੱਗ ਜਾਂਦੀ ਹੈ, ਸਾਨੂੰ ਇੱਕ ਸਹਾਇਤਾ ਜਿਹੜੀ ਹੈ ਗੌਰਮੈਂਟ ਵੱਲੋਂ ਮਿਲਦੀ ਹੈ, ਅਦਾਰੇ ਵੱਲੋਂ ਮਿਲਦੀ ਹੈ। ਲੇਕਿਨ ਜਿਹੜਾ ਸੰਗੀਤ ਇੰਡਸਟਰੀ ਹੈ, ਇਹਦੇ ਵਿੱਚ ਸ਼ਾਇਦ ਇੱਦਾਂ ਦਾ ਕੁਛ ਨਹੀਂ ਸੀ। ਲੇਕਿਨ ਅੱਜ ਕੱਲ੍ਹ ਇਸ ਅਦਾਰੇ ਵਿੱਚ ਵੀ ਸਾਨੂੰ ਰੋਇਲਟੀ ਮਿਲਦੀ ਹੈ। ਲੇਕਿਨ ਮੈਂ ਸਮਝਦਾ ਕਿ ਬਹੁਤ ਸਾਰੇ ਜ਼ਿਆਦਾ ਲੋਕਾਂ ਨੂੰ ਇਸ ਚੀਜ਼ ਦੇ ਬਾਰੇ ਗਿਆਨ ਨਹੀਂ ਹੈ ਕਿ ਉਹ ਜਿਹੜੀ ਰੋਇਲਟੀ ਹੈ, ਜਿਹੜੀ ਪੈਨਸ਼ਨ ਹੈ, ਅਸੀਂ ਉਹ ਕਿੱਦਾਂ ਕਲੈਕਟ ਕਰਨੀ ਹੈ, ਕਿੱਦਾਂ ਪ੍ਰਾਪਤ ਕਰ ਸਕਦੇ ਹਾਂ, ਉਹਦੇ ਲਈ ਅਸੀਂ ਕੀ ਕਰਨਾ ਪਏਗਾ, ਸਾਨੂੰ ਆਪਣੀ ਰਜਿਸਟ੍ਰੇਸ਼ਨ ਕਿੱਦਾਂ ਕਰਾਉਣੀ ਹੈ, ਕਿੱਥੋਂ ਪੈਸੇ ਮਿਲਣਗੇ, ਕਿੰਨੇ ਪੈਸੇ ਮਿਲਣਗੇ। ਸੋ ਇੱਕ ਬਹੁਤ ਵੱਡਾ ਸਵਾਲ ਹੁੰਦਾ, ਮਿਲਣਗੇ ਕਿ ਨਹੀਂ ਮਿਲਣਗੇ ਸਾਨੂੰ, ਕਿਉਂਕਿ ਫਰੋਡ ਬਹੁਤ ਜ਼ਿਆਦਾ ਹੁੰਦੇ ਨੇ ਸਾਡੇ ਹਿੰਦੁਸਤਾਨ 'ਚ, ਸਾਡੇ ਪੰਜਾਬ 'ਚ ਬਹੁਤ ਜ਼ਿਆਦਾ ਫਰੋਡ ਹੁੰਦੇ ਆ। ਸੋ ਲੋਕ ਫਰੋਡ ਤੋਂ ਵੀ ਡਰਦੇ ਨੇ, ਇਹ ਵੀ ਸਮਝਦੇ ਨੇ ਕਿ ਪਤਾ ਨਹੀਂ ਟਾਈਮ ਹੀ ਖਰਾਬ ਨਾ ਹੋਵੇ। ਸੋ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ IPRS ਇੱਕ ਐਸੀ ਸੰਸਥਾ ਹੈ ਜੋ ਪੂਰੇ ਹਿੰਦੁਸਤਾਨ ਦੇ ਵਿੱਚੋਂ ਜਿਹੜੇ ਸਾਡੇ ਗਾਣੇ ਰੇਡੀਓ 'ਤੇ, TV 'ਤੇ, DJ 'ਤੇ, ਹੋਟਲਾਂ 'ਤੇ, ਰੈਸਟੋਰੈਂਟ 'ਤੇ, ਜਿੰਮ 'ਚ, ਬੱਸਾਂ 'ਚ, ਜਹਾਜ਼ਾਂ 'ਚ, ਯਾਨੀ ਕਿ ਜਿੱਥੇ ਵੀ ਤੁਹਾਡਾ ਗਾਣਾ ਪਲੇ ਹੁੰਦਾ, ਉੱਥੋਂ ਰਾਇਲਟੀ ਕਲੈਕਟ ਕਰਦੇ ਨੇ, ਜਿਨ੍ਹਾਂ ਦਾ ਹੈੱਡ ਆਫਿਸ ਬੰਬੇ ਦੇ ਵਿੱਚ ਹੈ, ਔਰ ਇਸ ਵਕਤ ਜਿਨ੍ਹਾਂ ਦੇ ਕਰਤਾ ਧਰਤਾ ਉਹ ਜਾਵੇਦ ਅਖਤਰ ਸਾਹਿਬ ਨੇ, ਜੋ ਫਿਲਮ ਇੰਡਸਟਰੀ ਦੇ ਬਹੁਤ ਵੱਡੇ ਇੱਕ ਹਸਤਾਕਸ਼ਰ ਨੇ। ਸੋ ਇੱਕ ਬੋਰਡ ਬਣਿਆ ਹੋਇਆ ਪੂਰਾ, ਜਿਹਦੇ ਵਿੱਚ ਬਹੁਤ ਸਾਰੇ ਸਟੇਟਾਂ ਦੇ ਜਿਹੜੇ ਲੋਕ ਹੈ ਉਹਦੇ ਜਿਹੜੇ ਬੋਰਡ ਦੇ ਮੈਂਬਰ ਬਣੇ ਨੇ। ਸੋ ਉੱਥੋਂ ਸਾਨੂੰ ਰਾਇਲਟੀ ਆਉਂਦੀ ਹੈ, ਔਰ ਉਹਦੇ ਲਈ ਸਾਨੂੰ ਕੀ ਕਰਨਾ ਪੈਂਦਾ ਕਿ ਸਾਨੂੰ ਆਪਣਾ ਜਿਹੜਾ ਵਰਕ ਡਾਟਾ ਹੁੰਦਾ ਉਹ ਸਬਮਿਟ ਕਰਨਾ ਪੈਂਦਾ ਔਨਲਾਈਨ। ਅੱਜ ਕੱਲ੍ਹ ਸਾਰਾ ਕੁਛ ਹੋ ਗਿਆ, ਤੁਹਾਨੂੰ ਔਨਲਾਈਨ ਹੀ ਕਰਨਾ ਪੈਂਦਾ। ਤੁਸੀਂ ਸਭ ਤੋਂ ਪਹਿਲਾਂ ਜਿਹੜਾ ਕੰਮ ਕਰਨਾ ਉਹ ਤੁਸੀਂ ਆਪਣੇ ਆਪ ਨੂੰ ਰਜਿਸਟਰਡ ਕਰਾਉਣਾ ਹੈ, ਔਰ ਜਿਹੜੇ ਰਾਈਟਰਸ ਨੇ 8-10 ਗਾਣੇ ਘੱਟੋ ਘੱਟ ਲਿਖੇ ਹੋਣ ਉਹ ਆਪਣੇ ਆਪ ਨੂੰ ਰਜਿਸਟਰਡ ਕਰਾ ਸਕਦਾ, ਜਿਹੜੇ ਮਿਊਜ਼ਿਕ ਡਾਇਰੈਕਟਰ ਨੇ 8-10 ਗਾਣੇ ਕੰਪੋਜ਼ ਕੀਤੇ ਨੇ, ਅਤੇ ਉਹ ਤੁਹਾਨੂੰ ਬਹੁਤ ਸਾਰੀ ਜਾਣਕਾਰੀ ਦੇਵਾਂਗੇ ਕੀ ਕਰਨਾ ਹੈ, ਕਿੱਦਾਂ ਤੁਸੀਂ ਕਰਨਾ, ਕਿੱਦਾਂ ਸਬਮਿਟ ਕਰਨਾ। ਲੇਕਿਨ ਮੈਂ ਦੱਸਣਾ ਚਾਹੂੰਗਾ ਕਿ ਦਿੱਲੀ ਦੇ ਵਿੱਚ IPRS ਵੱਲੋਂ ਇੱਕ ਜਿਹੜੀ ਹੈਗੀ ਹੈ ਅਸਾਮੀ ਨਿਯੁਕਤ ਕੀਤੀ ਹੈ, ਜਿਸ ਦੇ ਵਿੱਚ ਇੱਕ ਪ੍ਰਿਯੰਕਾ ਨਾਂ ਦੀ ਲੜਕੀ ਹੈ ਜਿਹੜੀ ਇਹ ਰਜਿਸਟ੍ਰੇਸ਼ਨ ਨੂੰ ਜਿਹੜਾ ਕੰਟਰੋਲ ਕਰਦੀ ਹੈ। ਸੋ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਉਹਨਾਂ ਦਾ ਨੰਬਰ, IPRS ਦੀ ਪ੍ਰਿਯੰਕਾ ਜੀ ਦਾ ਨੰਬਰ ਮੈਂ ਇਹਦੇ ਵਿੱਚ ਲਿਖ ਦੂੰਗਾ, ਤਾਂ ਕਿ ਤੁਸੀਂ ਸੁਣਨ ਤੋਂ ਬਾਅਦ ਪ੍ਰਿਯੰਕਾ ਜੀ ਦੇ ਨਾਲ ਗੱਲਬਾਤ ਕਰਕੇ
ਤੁਸੀਂ ਉਹਨਾਂ ਨੂੰ ਆਪਣੀ ਸਮੱਸਿਆ ਦੱਸ ਸਕਦੇ ਹੋ, ਉਹ ਸਮੱਸਿਆ ਦਾ ਸਮਾਧਾਨ ਵੀ ਉਹ ਕਰਨਗੇ, ਤੁਹਾਨੂੰ ਉਹਦੇ ਮੈਂਬਰ ਬਣਾਉਣਗੇ। ਔਰ ਮੈਂਬਰ ਬਣਨ ਵਾਸਤੇ ਮਹਿਜ਼ 1200 ਰੁਪਈਆ ਇੱਕ ਵਾਰੀ ਜ਼ਿੰਦਗੀ ਦੇ ਵਿੱਚ ਤੁਸੀਂ ਦੇਣਾ, ਔਰ ਉਸ ਤੋਂ ਬਾਅਦ ਤੁਹਾਨੂੰ ਸਾਰੀ ਉਮਰ ਜਿਹੜੀ ਆ ਪੈਨਸ਼ਨ ਮਿਲਦੀ ਰਹੇਗੀ। ਹਰ 3 ਮਹੀਨੇ ਬਾਅਦ ਜਿਹੜੀ ਹੈ ਰੋਇਲਟੀ ਉਹ ਕਲੈਕਟ ਹੁੰਦੀ ਹੈ ਜੋ ਤੁਹਾਨੂੰ ਪ੍ਰੋਵਾਈਡ ਕੀਤੀ ਜਾਂਦੀ ਹੈ। ਔਰ ਤੁਹਾਡੇ ਗੁਜ਼ਰ ਜਾਣ ਤੋਂ ਬਾਅਦ, ਪੂਰੇ ਹੋ ਜਾਣ ਤੋਂ ਬਾਅਦ 60 ਸਾਲ ਤੱਕ ਸਾਡੀ ਫੈਮਿਲੀ ਨੂੰ, ਸਾਡੇ ਵਾਈਫ ਨੂੰ, ਸਾਡੇ ਬੱਚਿਆਂ ਨੂੰ ਵੀ ਉਹ ਰੋਇਲਟੀ ਮਿਲਦੀ ਰਹਿੰਦੀ ਹੈ। ਔਰ ਮੈਂ ਇਹ ਕਹਿਣਾ ਚਾਹੂੰਗਾ ਕਿ ਅਗਰ ਅਸੀਂ ਮਿਹਨਤ ਕੀਤੀ ਹੈ, ਅਗਰ ਅਸੀਂ ਸਟਰਗਲ ਕੀਤੀ ਹੈ, ਹਰ ਕਲਾਕਾਰ ਜ਼ਿੰਦਗੀ ਦੇ ਵਿੱਚ ਬਹੁਤ ਮਿਹਨਤ ਕਰਦਾ ਹੈ, ਬਹੁਤ ਸਟਰਗਲ ਕਰਦਾ ਹੈ, ਬਹੁਤ ਸਾਰੇ ਕਲਾਕਾਰਾਂ ਨੂੰ ਬਹੁਤ ਨਾਮ ਮਿਲ ਜਾਂਦਾ ਹੈ, ਬਹੁਤ ਸ਼ੋਹਰਤ ਮਿਲ ਜਾਂਦੀ ਹੈ, ਬਹੁਤ ਪੈਸਾ ਮਿਲ ਜਾਂਦਾ ਹੈ, ਬਟ ਕੁਝ ਕਲਾਕਾਰ ਜਿਹੜੇ ਉਹ ਜ਼ਿੰਦਗੀ ਪਰ ਸਟਰਗਲ ਕਰਦੇ ਰਹਿੰਦੇ ਹੈ। ਐਂਡ ਦੇ ਉੱਤੇ ਆ ਕੇ ਚਾਹੇ ਜਿੰਨਾ ਮਰਜ਼ੀ ਨਾਮ ਕੋਈ ਬੰਦਾ ਖੱਟ ਲਵੇ, ਜਿੰਨਾ ਮਰਜ਼ੀ ਪੈਸਾ ਕਮਾ ਲਏ, ਲੇਕਿਨ ਜਦੋਂ ਐਂਡ 'ਤੇ ਆਉਂਦਾ, ਜਦੋਂ ਉਹਦੇ ਗਾਣੇ ਰਿਕਾਰਡ ਨਹੀਂ ਹੁੰਦੇ ਜਾਂ ਉਹਦੇ ਗਾਣੇ ਲੋਕਾਂ ਦੇ ਵਿੱਚ ਨਹੀਂ ਰਿਲੀਜ਼ ਹੁੰਦੇ, ਲੋਕ ਉਦੋਂ ਸ਼ਾਇਦ ਉਸ ਟੇਸਟ ਦੇ ਨਹੀਂ ਰਹਿੰਦੇ ਜਿਹੜੇ ਤੁਹਾਡੀ ਉਸ ਗਾਇਕੀ ਨੂੰ ਪਸੰਦ ਕਰਨ ਜੋ 10-20 ਸਾਲ ਪਹਿਲਾਂ ਕਰਦੇ ਸੀ, ਉਦੋਂ ਤੁਹਾਡੇ ਕੋਲ ਕੋਈ ਮਾਧਿਅਮ ਨਹੀਂ ਰਹਿੰਦਾ, ਕੋਈ ਸਾਧਨ ਨਹੀਂ ਰਹਿੰਦਾ ਕਿ ਤੁਸੀਂ ਪੈਸਾ ਕਿੱਥੋਂ ਕਮਾਓ, ਪੈਸਾ ਤੁਹਾਡੇ ਕੋਲ ਕਿੱਥੋਂ ਆਵੇ। ਸੋ ਇਹ ਮਾਧਿਅਮ ਜਿਹੜਾ ਹੈ ਆਨਲਾਈਨ ਰੋਇਲਟੀ ਕਲੈਕਟ ਕਰਨੀ, ਇਹ ਬਹੁਤ ਵੱਡਾ ਮਾਧਿਅਮ ਹੈ। ਮੈਂ ਕੋਸ਼ਿਸ਼ ਕਰਦਾ ਹੁੰਦਾ, ਔਰ ਇਸ ਤੋਂ ਪਹਿਲਾਂ ਵੀ ਮੈਂ ਬੜੀ ਕੋਸ਼ਿਸ਼ ਕੀਤੀ ਹੈ, ਮੈਂ ਬਹੁਤ ਸਾਰੇ ਲੋਕਾਂ ਨੂੰ IPRS ਦੇ ਨਾਲ ਜੁਆਇਨ ਕਰਾਇਆ, ਔਰ ਹੁਣ ਵੀ ਮੇਰੀ ਤਮੰਨਾ ਹੈ ਕਿ ਆਪਾਂ IPRS ਨੂੰ ਜੁਆਇਨ ਕਰੀਏ, ਔਰ ਜੋ ਸਾਡੀ ਰੋਇਲਟੀ ਬਣਦੀ ਹੈ, ਸਿਰਫ ਪੰਜਾਬ ਦੇ ਵਿੱਚ ਹੀ ਬਹੁਤ ਘੱਟ ਲੋਕ ਨੇ, ਇੰਗਲੈਂਡ, ਕੈਨੇਡਾ, ਅਮਰੀਕਾ ਦੇ ਵਿੱਚ ਗੋਰੇ ਜਦੋਂ 2 ਗਾਣੇ ਵੀ ਕਰ ਲੈਂਦੇ ਆ ਉਹ ਮੈਂਬਰ ਬਣਦੇ ਨੇ, ਔਰ ਉਹ ਉਮਰਾਂ ਭਰ ਦੀ ਰੋਟੀ ਜਿਹੜੀ ਆ 2-4 ਗਾਣਿਆਂ ਵਿੱਚੋਂ ਬਣਾ ਲੈਂਦੇ ਆ। ਔਰ ਸਾਡੇ ਹਿੰਦੁਸਤਾਨ 'ਚ ਮਿਊਜ਼ਿਕ ਬਹੁਤ ਰਿਕਾਰਡ ਹੁੰਦਾ, ਲੇਕਿਨ ਅਸੀਂ ਸ਼ਾਇਦ ਇੰਨੇ ਇੰਟੈਲੀਜੈਂਟ ਨਹੀਂ ਹੋਣਾ ਚਾਹੁੰਦੇ, ਜਾਂ ਇੰਨਾ ਅਸੀਂ ਟੈਕਨੀਕਲੀ ਨਹੀਂ ਹੋਣਾ ਚਾਹੁੰਦੇ, ਇੰਨਾ ਡਿਜੀਟਲੀ ਨਹੀਂ ਹੋਣਾ ਚਾਹੁੰਦੇ। ਅਸੀਂ ਕੰਪਿਊਟਰ, ਲੈਪਟੋਪ ਨਾਲ ਸਿਰਫ ਯੂਟਿਊਬ ਵਾਚ ਕਰਦੇ ਹਾਂ, ਫੇਸਬੁੱਕ 'ਤੇ ਲੋਕਾਂ ਨਾਲ ਕਰਦੇ ਹਾਂ, ਲੇਕਿਨ ਆਪਣੇ ਆਪ ਨੂੰ ਜੋ ਪ੍ਰਮੋਟ ਕਰਨਾ ਚਾਹੀਦਾ, ਜਿੱਦਾਂ ਪ੍ਰਮੋਟ ਕਰਨਾ ਚਾਹੀਦਾ, ਸ਼ਾਇਦ ਉਹ ਨਹੀਂ ਕਰਦੇ। ਸੋ ਹੁਣ ਵਕਤ ਆ ਗਿਆ, ਕਰੋਨਾ ਨੇ ਇਸ ਚੀਜ਼ ਨੂੰ ਹੋਰ ਜ਼ਿਆਦਾ ਪੱਕਾ ਕਰ ਦਿੱਤਾ ਕਿ ਸਾਨੂੰ ਹੁਣ ਪੈਸੇ ਦੀ ਜ਼ਰੂਰਤ ਪੈਣੀ ਹੈ, ਔਰ ਉਹ ਪੈਸਾ ਸਾਨੂੰ ਅਗਰ ਮਿਲ ਰਿਹਾ ਤਾਂ ਸਾਨੂੰ ਲੈਣਾ ਚਾਹੀਦਾ। ਸੋ ਦੋਸਤੋ, ਇਹੀ ਮੈਂ ਬੇਨਤੀ ਕਰੂੰਗਾ ਕਿ ਤੁਸੀਂ IPRS ਨੂੰ ਜੁਆਇਨ ਕਰੋ। ਸਿੰਗਰਸ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈ, ਸਿਰਫ ਰਾਈਟਰ, ਸਿਰਫ ਮਿਊਜ਼ਿਕ ਡਾਇਰੈਕਟਰ, ਸਿਰਫ ਪ੍ਰੋਡਿਊਸਰ, ਜੋ ਕੰਪਨੀ ਦੇ ਕਰਤਾ ਧਰਤਾ ਨੇ, ਜਿਸ ਤਰ੍ਹਾਂ ਮੰਨ ਲਓ ਹਿੱਟ ਮੇਕਰ ਰਿਕਾਰਡਸ ਹੈ, ਔਰ ਉਹਦਾ ਓਨਰ ਕੌਣ ਹੈ, ਉਸ ਨੂੰ ਰੋਇਲਟੀ ਮਿਲਣੀ ਹੈ। ਤਾਂ ਔਰ ਤੁਸੀਂ IPRS ਨੂੰ ਜੁਆਇਨ ਕਰੋ, ਪ੍ਰਿਯੰਕਾ ਜੀ ਦੇ ਨਾਲ ਤੁਸੀਂ ਗੱਲਬਾਤ ਕਰੋ, ਨੰਬਰ ਜਿਹੜਾ ਅਸੀਂ ਉਹ ਥੱਲੇ ਲਿਖ ਦਿੱਤਾ, ਤੁਸੀਂ ਆਪਣੇ ਆਪ ਨੂੰ ਰਜਿਸਟਰਡ ਕਰੋ, ਔਰ ਤੁਸੀਂ ਬਾਅਦ ਵਿੱਚ ਅਸੀਸਾਂ ਦਿਓਗੇ, ਦੁਆਵਾਂ ਦਿਓਗੇ ਕਿ ਤੁਹਾਨੂੰ ਬਹੁਤ ਵਧੀਆ ਜਿਹੜੀ ਆ ਉਹ ਗੱਲ ਦੱਸੀ ਹੈ। ਸੋ ਆਪਣਾ ਜਿਹੜਾ ਮਿਹਨਤ ਕੀਤੀ ਹੈ, ਆਪਾਂ ਜਿਹੜਾ ਸਟਰਗਲ ਕੀਤੀ ਹੈ, ਉਹਦਾ ਇਵਜ਼ਾਨਾ, ਉਹਦਾ ਮੁਆਵਜ਼ਾ, ਉਹਦੀ ਜਿਹੜੀ ਹੈ ਰਾਸ਼ੀ ਸਾਡੀ ਬਣਦੀ ਹੈ, ਇੱਕ ਪੈਨਸ਼ਨ ਦੇ ਰੂਪ ਵਿੱਚ ਹੀ ਆਪਾਂ ਕਹਿ ਸਕਦੇ ਕਿ ਸਾਨੂੰ ਸਾਰੀ ਉਮਰ ਪੈਨਸ਼ਨ ਮਿਲਣੀ ਹੈ। ਸੋ ਤੁਸੀਂ ਇਸ ਨੂੰ ਜੁਆਇਨ ਲਾਜ਼ਮੀ ਕਰੋ, ਅਤੇ ਆਪਣੇ ਬਾਰੇ ਅੱਛਾ ਸੋਚੋ, ਆਪਣੀ ਫੈਮਿਲੀ ਬਾਰੇ ਅੱਛਾ ਸੋਚੋ, ਮਿਹਨਤ ਕਰਦੇ ਰਹੋ। ਜ਼ਿਆਦਾ ਗੱਲਾਂ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਹਰ ਆਰਟਿਸਟ ਆਪਣੀ ਸਟੇਜ ਦੇ ਉੱਤੇ ਲੋਕਾਂ ਨੂੰ ਉਪਦੇਸ਼ ਦਿੰਦਾ, ਲੋਕਾਂ ਨੂੰ ਬਹੁਤ ਸਾਰੀਆਂ ਗੱਲਾਂ ਨਾਲ ਜੋੜਦਾ। ਮੇਰਾ ਮਕਸਦ ਹੁੰਦਾ ਕਿ ਉਹ ਗੱਲਾਂ ਜਿਹੜੀਆਂ ਆਮ ਨਹੀਂ ਮਿਲਦੀਆਂ ਸਾਨੂੰ, ਔਰ ਸਰਲ ਭਾਸ਼ਾ ਦੇ ਵਿੱਚ, ਪੰਜਾਬੀ ਦੇ ਵਿੱਚ ਜਿਹੜੀਆਂ ਉਹ ਗੱਲਾਂ ਮੈਂ ਤੁਹਾਨੂੰ ਦੱਸਾਂ। ਮੈਨੂੰ ਬਹੁਤ ਸਾਰੇ ਲੋਕ ਮੈਸੇਜ ਕਰਦੇ ਨੇ ਯੂਟਿਊਬ ਦੇ ਵਿੱਚ, ਬਹੁਤ ਸਾਰੇ ਲੋਕ ਜਿਹੜੇ ਹੈ ਉਹ ਕਮੈਂਟ ਕਰਦੇ ਨੇ ਕਿ ਤੁਹਾਡੀ ਗੱਲ ਕਰਨ ਦਾ ਜਿਹੜਾ ਤਰੀਕਾ ਉਹ ਬੜਾ ਸਰਲ ਹੁੰਦਾ, ਬੜਾ ਸੰਖੇਪ ਹੁੰਦਾ, ਬੜਾ ਵਿਸਥਾਰ ਨਾਲ ਥੋੜ੍ਹੇ ਸ਼ਬਦਾਂ ਵਿੱਚ ਤੁਸੀਂ ਗੱਲ ਨੂੰ ਦੱਸ ਦਿੰਦੇ ਹੈ। ਚਲੋ, ਇਹ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ ਜਿਹੜੇ ਦੋਸਤ ਇੱਦਾਂ ਦਾ ਮਾਣ ਬਖਸ਼ਦੇ ਨੇ, ਐਸੀ ਕੋਈ ਗੱਲ ਨਹੀਂ ਹੈ ਵੈਸੇ। ਅਤੇ ਇੱਕ ਬੇਨਤੀ ਲਾਜ਼ਮੀ ਕਰੂੰਗਾ ਕਿ ਇਸ ਵੀਡੀਓ ਨੂੰ, ਹੋਰ ਸਾਡੀ ਕੋਈ ਡਿਮਾਂਡ ਨਹੀਂ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਆਰਟਿਸਟ ਭਰਾਵਾਂ ਦੇ ਨਾਲ ਸਾਂਝਾ ਕਰ ਲਓ, ਉਹਨਾਂ ਨੂੰ ਭੇਜ ਦਿਓ, ਔਰ ਕੋਸ਼ਿਸ਼ ਕਰੋ ਕਿ ਇਸ ਦੇ ਉੱਤੇ ਲਾਈਕ ਲਾਜ਼ਮੀ ਕਰੋ, ਔਰ ਜੇ ਤੁਹਾਨੂੰ ਕੋਈ ਕੁਐਸਚਨ ਹੋਰ ਹੋਵੇ ਉਹਦਾ ਤੁਸੀਂ ਕਮੈਂਟ ਵੀ ਕਰ ਸਕਦੇ ਹੋ। ਅਤੇ ਸਬਸਕ੍ਰਾਈਬ ਕਰਨਾ ਜਿਹੜਾ ਉਹ ਤੁਹਾਡਾ ਧਰਮ ਹੈ, ਤੁਹਾਡਾ ਫਰਜ਼ ਹੈ, ਕਿਉਂਕਿ ਸਾਡੀ ਮਿਹਨਤ ਦਾ ਮੁੱਲ ਜਿਹੜਾ ਉਹ ਸਬਸਕ੍ਰਾਈਬਰ ਹੈ। ਸਬਸਕ੍ਰਾਈਬ ਤੁਸੀਂ ਇਹਨੂੰ ਲਾਜ਼ਮੀ ਕਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੂਰੇ ਆਰਟਿਸਟ ਲੋਕਾਂ ਤੱਕ ਇਸ ਚੀਜ਼ ਨੂੰ ਪਹੁੰਚਦਾ ਕਰ ਦਿਓ। ਤੁਹਾਡਾ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਜਲਦੀ ਕਿਸੇ ਹੋਰ ਵਿਸ਼ੇ 'ਤੇ ਵੀ ਮੈਂ ਇੱਕ ਵੀਡੀਓ ਲੈ ਕੇ ਆਊਂਗਾ। ਸੋ ਵਾਚ ਕਰਦੇ ਰਹੋ ਹਿੱਟਮੇਕਰ ਰਿਕਾਰਡਸ, ਜੋ ਆਪਣਾ ਸਬਸਕ੍ਰਾਈਬ ਤੁਸੀਂ ਚੈਨਲ ਕਰਨਾ, ਜਿਸ ਦੇ ਵਿੱਚ ਬਹੁਤ ਸਾਰਾ ਮਿਊਜ਼ਿਕ, ਫੋਕ ਔਰ ਲੋਕ ਗੀਤ, ਡਿਊਟ ਸੌਂਗ, ਰੋਮਾਂਟਿਕ ਸੌਂਗ, ਅਨਪਲੱਗਡ ਮਿਊਜ਼ਿਕ ਅਸੀਂ ਰਿਕਾਰਡ ਕਰ ਰਹੇ ਹਾਂ, ਰਿਲੀਜ਼ ਕਰ ਰਹੇ ਹਾਂ। ਸੋ ਬਹੁਤ ਅੱਛੇ ਅੱਛੇ ਟਰੈਕ ਤੁਹਾਨੂੰ ਇਸ ਚੈਨਲ 'ਤੇ ਮਿਲਣਗੇ, ਔਰ ਬਹੁਤ ਸਾਰੀਆਂ ਵੀਡੀਓਜ਼ ਜੋ ਤੁਹਾਡੀ ਜ਼ਿੰਦਗੀ ਨਾਲ ਤਲਕ ਰੱਖਦੀਆਂ ਨੇ ਜਾਂ ਆਪਣੀ ਲਾਈਫ ਦੇ ਨਾਲ ਜੋ ਤਲਕ ਰੱਖਦੀਆਂ, ਅਸੀਂ ਉਹ ਰਿਲੀਜ਼ ਕਰਾਂਗੇ, ਬਹੁਤ ਜਲਦੀ ਤੁਹਾਡੇ ਤੱਕ ਪਹੁੰਚਦੀਆਂ ਕਰਾਂਗੇ।
ਬੈਲ ਦਾ ਆਈਕਨ ਲਾਜ਼ਮੀ ਦਬਾਉਣਾ ਤਾਂ ਕਿ ਸਭ ਤੋਂ ਪਹਿਲਾਂ ਤੁਹਾਡੇ ਤੱਕ ਉਹ ਜਿਹੜੀ ਚੀਜ਼ ਹੈ ਉਹ ਪਹੁੰਚਦੀ ਹੋ ਸਕੇ। ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਵਕਤ ਬੁਰਾ ਚੱਲ ਰਿਹਾ, ਘਰੋਂ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਮੈਂ ਇਹ ਗੱਲ ਕਹਿੰਦਾ ਹੁੰਦਾ ਕਿ ਜਦੋਂ ਤੁਸੀਂ ਤੁਰੇ ਜਾ ਰਹੇ ਹੋ ਅਚਾਨਕ ਅੱਗੋਂ ਜੇ ਸੱਪ ਆ ਜਾਂਦਾ ਤਾਂ ਮੈਨੂੰ ਲੱਗਦਾ ਕਿ ਉੱਥੇ ਟੰਬੇ ਲੈ ਕੇ ਉਹਦੇ ਮਗਰ ਪੈਣ ਦੀ ਜ਼ਰੂਰਤ ਨਹੀਂ ਹੈ, ਤਲਖੀ 'ਚ ਆਉਣ ਦੀ ਜ਼ਰੂਰਤ ਨਹੀਂ ਹੈ, ਟੈਨਸ਼ਨ 'ਚ ਆਉਣ ਦੀ ਜ਼ਰੂਰਤ ਨਹੀਂ ਹੈ, ਉਹਨੂੰ ਲੰਘ ਜਾਣ ਦੇਣਾ ਚਾਹੀਦਾ। ਔਰ ਸਮਾਂ ਵੀ ਇਹੀ ਚੀਜ਼ ਹੁੰਦਾ, ਜਦੋਂ ਬੁਰਾ ਸਮਾਂ ਆਉਂਦਾ ਤਾਂ ਬੁਰੇ ਸਮੇਂ ਨੂੰ ਵਾਚ ਕਰੋ, ਠੰਡ ਰੱਖੋ, ਸ਼ਾਂਤੀ ਰੱਖੋ, ਬੁਰਾ ਵਕਤ ਨਿਕਲ ਜਾਣਾ। ਇੱਕ ਜਿਸ ਤਰ੍ਹਾਂ ਧੁੱਪ ਆਉਂਦੀ ਹੈ ਨਾ, ਫਿਰ ਉਸ ਤੋਂ ਬਾਅਦ ਛਾਂ ਆ ਜਾਂਦੀ ਹੈ, ਸਾਰੀ ਰਾਤ ਫਿਰ ਠੰਡਾ ਰਹਿੰਦਾ, ਅਗਲੇ ਦਿਨ ਫਿਰ ਧੁੱਪ ਆਉਂਦੀ ਹੈ, ਧੁੱਪ ਨੇ ਚਲੇ ਜਾਣਾ ਹੁੰਦਾ, ਛਾਂ ਨੇ ਵੀ ਨਹੀਂ ਰਹਿਣਾ, ਧੁੱਪ ਨੇ ਵੀ ਨਹੀਂ ਰਹਿਣਾ। ਸੋ ਜਿਹੜੇ ਦੁੱਖ ਦਰਦ ਨੇ ਅੱਜ ਉਹ ਸਾਰੇ ਖਤਮ ਹੋ ਜਾਣੇ ਬਹੁਤ ਜਲਦੀ। ਮੈਂ ਦੁਆ ਕਰਦਾ ਪਰਮਾਤਮਾ ਕਿ ਇਹ ਸਾਰਾ ਜਿਹੜਾ ਵਰਲਡ ਆ ਫਿਰ ਖੁਸ਼ਹਾਲ ਰਹੇ, ਫਿਰ ਉੱਦਾਂ ਹੀ ਸਾਰੇ ਪਰਿਵਾਰ ਦੇ ਵਿੱਚ, ਸਾਰੇ ਸੰਸਾਰ ਦੇ ਵਿੱਚ, ਪਿੰਡਾਂ ਦੇ ਵਿੱਚ ਖੁਸ਼ੀਆਂ, ਉੱਦਾਂ ਹੀ ਸਪੀਕਰ ਵੱਜਣ, ਉੱਦਾਂ ਹੀ ਵਿਆਹ ਹੋਣ, ਉੱਦਾਂ ਹੀ ਸ਼ਾਦੀਆਂ ਹੋਣ। ਸੋ ਸਾਰੇ ਖੁਸ਼ ਰਹੋ ਜੀ, ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।